ਇਲੈਕਟ੍ਰਿਕ ਡਾਇਪੋਲ ਇਨ ਯੂਨੀਫਾਰਮ ਇਲੈਕਟ੍ਰਿਕ ਫੀਲਡ ਵਾਲਾ ਟੌਪਿਕ ਚੱਲ ਰਿਹਾ ਸੀ। ਇਹਨੂੰ ਅੱਗੇ ਅਸੀਂ ਕੰਟੀਨਿਊ ਕਰਦੇ ਹਾਂ। ਅਸੀਂ ਇੱਥੇ ਤੱਕ ਗੱਲ ਕਰ ਲਈ ਸੀ ਕਿ ਅਗਰ ਦੋ ਇਕੁਅਲ ਐਂਡ ਆਪੋਜ਼ਿਟ ਫੋਰਸਿਸ ਹੈ ਤਾਂ ਉਹ ਕੀ ਹੈ, ਇੱਕ ਟਾਰਕ ਜਨਰੇਟ ਕਰੇਗਾ ਜੋ ਇਸ ਚੀਜ਼ ਨੂੰ ਓਰੀਐਂਟ ਕਰਨ ਦੀ ਕੋਸ਼ਿਸ਼ ਕਰੇਗਾ। ਇਸ ਤਰ੍ਹਾਂ ਇਹਦੇ ਉੱਪਰ ਇੱਕ ਟਾਰਕ ਲੱਗੇਗਾ। ਸੇਮ ਕੌਨਸੈਪਟ ਇੱਥੇ ਅਪਲਾਈ ਹੋ ਸਕਦਾ। ਅਸੀਂ ਬੋਲਾਂਗੇ ਇਹ ਦੋ ਸਾਡੇ ਕੋਲ ਫੋਰਸਿਸ ਹੈ, ਇਸ ਡਾਇਪੋਲ ਤੇ ਲੱਗ ਰਹੀਆਂ ਇਕੁਅਲ ਐਂਡ ਆਪੋਜ਼ਿਟ, ਤਾਂ ਇਹਦੇ ਉੱਪਰ ਕੀ ਹੈ, ਇੱਕ ਟਾਰਕ ਜਨਰੇਟ ਹੋ ਜਾਏਗਾ। ਇਸ ਚੀਜ਼ ਨੂੰ ਅਸੀਂ ਇਸ ਤਰ੍ਹਾਂ ਲਿਖ ਸਕਦੇ ਹਾਂ ਕਿ ਇਲੈਕਟ੍ਰਿਕ ਡਾਇਪੋਲ ਜੋ ਹੈ ਅੰਡਰ ਦੀ ਐਕਸ਼ਨ ਆਫ ਟੂ ਇਕੁਅਲ ਐਂਡ ਅਨਲਾਈਕ ਪੈਰਲਰ ਫੋਰਸਿਸ ਹੈ, ਜੋ ਸਾਨੂੰ ਕੀ ਗਿਵ ਰਾਈਜ਼ ਦੇਗਾ, ਦੈਟ ਇਜ਼ ਟਾਰਕ। ਹੁਣ ਇਸ ਤੋਂ ਬਾਅਦ ਅਸੀਂ ਟਾਰਕ ਦਾ ਫਾਰਮੂਲਾ ਲਿਖ ਦਾਂਗੇ। ਕਾਹਦੇ ਬਰਾਬਰ ਹੈ, ਈਦਰ ਫੋਰਸ, ਉਹਨੂੰ ਮਲਟੀਪਲਾਈ ਕਾਹਦੇ ਨਾਲ ਕਰੋ, ਪਰਪੈਂਡੀਕੂਲਰ ਡਿਸਟੈਂਸ ਦੇ ਨਾਲ। ਇਹ ਫਾਰਮੂਲਾ +1 'ਚ ਪੜ੍ਹਦੇ ਹਾਂ ਟਾਰਕ ਦਾ। ਫਿਰ ਅਸੀਂ ਟਾਰਕ ਦੇ ਫਾਰਮੂਲਾ 'ਚ ਫੋਰਸ ਦਾ ਮੈਗਨੀਟਿਊਡ ਦੇਖਿਆ ਹੈ, QE ਆ ਜਾਏਗਾ। ਪਰਪੈਂਡੀਕੂਲਰ ਡਿਸਟੈਂਸ, ਉਹਦੇ ਲਈ ਅਸੀਂ ਡਾਇਗਰਾਮ ਦੇ ਅੰਦਰ ਇੱਕ ਐਡੀਸ਼ਨ ਕਰ ਲਾਂਗੇ ਕਿ A ਪੁਆਇੰਟ ਤੋਂ ਇੱਕ ਪਰਪੈਂਡੀਕੂਲਰ ਡਰਾ ਕਰ ਦਾਂਗੇ, B ਪੁਆਇੰਟ ਤੋਂ ਇੱਕ ਲਾਈਨ ਡਰਾ ਕਰਕੇ A ਪੁਆਇੰਟ ਤੋਂ ਉਹਦੇ ਉੱਪਰ ਕੀ ਬਣਾਤਾ, ਪਰਪੈਂਡੀਕੂਲਰ, ਔਰ ਇਸ ਪੁਆਇੰਟ ਨੂੰ ਅਸੀਂ ਕੀ ਬੋਲ ਦਿੱਤਾ, N। ਠੀਕ ਹੈ, ਔਰ ਫਿਰ ਅਸੀਂ ਕੀ ਕਹਿ ਦਿੱਤਾ, ਇਹ ਦੋ ਫੋਰਸਿਸ ਨੇ ਪੈਰਲਰ ਫੋਰਸਿਸ। ਇਸ ਤਰ੍ਹਾਂ ਇਹਨਾਂ ਦੇ ਵਿਚਲਾ ਪਰਪੈਂਡੀਕੂਲਰ ਡਿਸਟੈਂਸ ਕੀ ਹੈ, AN। ਉਹ ਅਸੀਂ ਇੱਥੇ ਲਿਖ ਦਾਂਗੇ AN। ਹੁਣ AN ਨੂੰ ਅਸੀਂ ਕੈਲਕੂਲੇਟ ਕਿਸ ਤਰ੍ਹਾਂ ਕਰਨਾ ਹੈ, ਉਹਦੇ ਲਈ ਅਸੀਂ ਕੀ ਕਵਾਂਗੇ, ਟਰਾਇੰਗਲ ਕੰਸੀਡਰ ਕਰਦੇ ਹਾਂ ANB। ਇਹਦੇ ਅੰਦਰ ਦੇਖੋ ਸਾਈਨ ਥੀਟਾ ਦਾ ਅਗਰ ਅਸੀਂ ਲਿਖਣਾ ਹੈ ਤਾਂ ਕੀ ਹੁੰਦਾ, ਪਰਪੈਂਡੀਕੂਲਰ ਅਪੋਨ ਹਾਈਪੋਟੀਨਿਊਸ। ਹੁਣ ਸਾਈਨ ਥੀਟਾ ਹੀ ਕਿਉਂ ਯੂਜ਼ ਕਰ ਰਹੇ ਹਾਂ, ਕੋਸ ਥੀਟਾ ਵੀ ਤਾਂ ਯੂਜ਼ ਕਰ ਸਕਦੇ ਸੀ। ਕੋਸ ਥੀਟਾ ਹੁੰਦਾ ਬੇਸ ਅਪੋਨ ਹਾਈਪੋਟੀਨਿਊਸ ਜਾਂ ਕੋਈ ਹੋਰ ਟ੍ਰਿਗਨੋਮੈਟ੍ਰਿਕ ਫੰਕਸ਼ਨ। ਹੁਣ ਦੇਖੋ ਅਸੀਂ ਕੀ ਬੋਲਾਂਗੇ, ਸਾਡੇ ਕੋਲ ਇਹ ਵਾਲੀ ਲਾਈਨ ਬੇਸ ਲਾਈਨ ਹੈ ਔਰ ਇਹ ਹੈ ਪਰਪੈਂਡੀਕੂਲਰ, ਇਹ ਹੈ ਹਾਈਪੋਟੀਨਿਊਸ। ਸਾਨੂੰ ਵੈਲਿਊ ਕਾਹਦੀ ਚਾਹੀਦੀ ਹੈ, ਪਰਪੈਂਡੀਕੂਲਰ ਦੀ। ਔਰ ਸਾਡੇ ਕੋਲ ਕਿਹੜੀ ਕਿਹੜੀ ਲਾਈਨ ਦੀ ਲੈਂਥ ਹੈ, ਦੇਖੋ BN ਸਾਡੇ ਕੋਲ ਨਹੀਂ ਹੈ, ਇਹਦੇ ਬਾਰੇ ਕੋਈ ਨੌਲੇਜ ਨਹੀਂ ਹੈ, ਪਰ AB ਸਾਨੂੰ ਪਤਾ ਹੈ ਕਾਹਦੇ ਬਰਾਬਰ ਹੈ, 2A। ਮਤਲਬ ਮੇਰੇ ਕੋਲ ਹਾਈਪੋਟੀਨਿਊਸ ਦੀ ਲੈਂਥ ਹੈ, ਬੇਸ ਬਾਰੇ ਕੁਛ ਨਹੀਂ ਪਤਾ, ਪਰਪੈਂਡੀਕੂਲਰ ਫਾਈਂਡ ਕਰਨਾ ਹੈ। ਤਾਂ ਸਿਊਟੇਬਲ ਕੀ ਹੋਏਗਾ, ਸਾਈਨ ਥੀਟਾ ਫਾਈਂਡ ਆਊਟ ਕਰਨਾ। ਤਾਂ ਸਾਈਨ ਥੀਟਾ ਅਸੀਂ ਕੀ ਲਿਖ ਲਾਂਗੇ, ਪਰਪੈਂਡੀਕੂਲਰ ਕਿੰਨਾ ਹੈ, AN ਹੈ, ਔਰ ਹਾਈਪੋਟੀਨਿਊਸ ਕਿੰਨਾ ਹੈ, 2A। ਤਾਂ AN ਸਾਡੇ ਕੋਲ ਕੀ ਆ ਜਾਏਗਾ, 2A ਸਾਈਨ ਥੀਟਾ। ਇਹਨੂੰ ਅਸੀਂ ਇੱਥੇ ਸਬਸਟੀਟਿਊਟ ਕਰ ਦਾਂਗੇ, AN ਦੀ ਜਗ੍ਹਾ 'ਤੇ ਕਿੰਨਾ ਫਾਈਂਡ ਹੋ ਗਿਆ ਸਾਡੇ ਕੋਲ, 2A ਸਾਈਨ ਥੀਟਾ। ਤਾਂ ਟਾਰਕ ਕੀ ਆ ਜਾਏਗਾ, QE × 2A ਸਾਈਨ ਥੀਟਾ। ਹੁਣ ਦੇਖੋ Q ਤੇ 2A ਕਾਹਦੇ ਬਰਾਬਰ ਹੁੰਦਾ ਹੈ, ਇਲੈਕਟ੍ਰਿਕ ਡਾਇਪੋਲ ਮੂਵਮੈਂਟ। ਤਾਂ ਇਹਦੀ ਜਗ੍ਹਾ 'ਤੇ ਅਸੀਂ P ਲਿਖ ਦਾਂਗੇ। ਟਾਰਕ ਕੀ ਆ ਜਾਏਗਾ, PE ਸਾਈਨ ਥੀਟਾ। ਇਹ ਹੋ ਗਿਆ ਸਾਡੇ ਕੋਲ। ਹੁਣ ਅਗਰ ਸਾਈਨ ਥੀਟਾ ਹੈ ਤਾਂ ਦੋਨਾਂ ਦੇ ਵਿਚਲਾ ਪ੍ਰੋਡਕਟ ਕਿਹੜਾ ਹੋਏਗਾ, ਕ੍ਰਾਸ ਪ੍ਰੋਡਕਟ। ਤਾਂ ਵੈਕਟਰ ਫਾਰਮ 'ਚ ਅਸੀਂ ਕਿਸ ਤਰ੍ਹਾਂ ਲਿਖ ਸਕਦੇ ਹਾਂ ਟਾਰਕ ਨੂੰ, P ਵੈਕਟਰ ਕ੍ਰਾਸ E ਵੈਕਟਰ। ਠੀਕ ਹੈ, ਇਹ ਹੋ ਗਿਆ ਸਾਡੇ ਕੋਲ ਟਾਰਕ ਦਾ ਫਾਰਮੂਲਾ ਜਦੋਂ ਇਲੈਕਟ੍ਰਿਕ ਫੀਲਡ ਅਸੀਂ ਫਾਈਂਡ ਆਊਟ ਕਰਨਾ ਹੈ ਇਨ ਕੇਸ ਆਫ ਇਲੈਕਟ੍ਰਿਕ dipole।